ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਵੀਂ ਸਵੇਰ ਦਾ ਨਵਾਂ ਸੁਨੇਹਾ। ਚੜ੍ਹਦੀ ਕਲਾ 'ਚ ਰਹੀਏ, ਕਾਇਮ ਰਹੀਏ, ਖੁਸ਼ ਰਹੀਏ, ਆਪਣੇ ਆਪ ਨੂੰ ਮਸਤ ਰੱਖੀਏ। ਜਿਸ ਤਰ੍ਹਾਂ ਦੇ ਵੀ ਹਾਲਾਤ ਹੋਣ ਉਹਨਾਂ ਨੂੰ ਨਜਿੱਠਣ ਲਈ ਆਪਣੇ ਆਪ ਨੂੰ ਟ੍ਰੇਨਡ ਕਰੀਏ। ਨਵੀਂ ਸਵੇਰ ਦਾ ਨਵਾਂ ਸੁਨੇਹਾ ਗੱਲਬਾਤ ਆਪਾਂ ਕਰਦੇ ਹਾਂ। ਵੀਡੀਓ ਨਾਲ ਲਾਈਕ ਐਂਡ ਸ਼ੇਅਰ ਕਰਦੇ ਰਿਹਾ ਕਰੋ, ਬਾਕੀਆਂ ਤੱਕ ਵੀ ਜਾਂਦੀ ਰਹਿੰਦੀ ਹੈ। ਪਿਛਲੇ ਦਿਨਾਂ ਵਿੱਚ ਬੜਾ ਹੜ੍ਹ ਆਇਆ ਪੰਜਾਬ ਦੇ ਵਿੱਚ, ਕਾਫੀ ਜਗ੍ਹਾ ਨੁਕਸਾਨ ਹੋਇਆ। ਕਈ ਜ਼ਿਲ੍ਹਿਆਂ ਵਿੱਚ ਤਕਰੀਬਨ 12 ਜ਼ਿਲ੍ਹੇ ਹੜ੍ਹ ਤੋਂ ਪ੍ਰਭਾਵਿਤ ਹੋਏ। ਕਈ ਘਰੋਂ ਬੇਘਰ ਹੋ ਗਏ, ਕਈਆਂ ਦੇ ਘਰ ਖਤਮ ਹੋ ਗਏ, ਬਹੁਤ ਸਾਰੇ ਪਸ਼ੂ ਮਰ ਗਏ। ਬੜੇ ਲੋਕਾਂ ਨੇ ਸਮਾਜ ਸੇਵਾ ਵੀ ਕੀਤੀ, ਆਪਣੇ ਆਪਣੇ ਤਰੀਕੇ ਨਾਲ ਯਤਨ ਕਰਦੇ ਰਹੇ। ਪੂਰੀ ਦੁਨੀਆ ਦੇ ਵਿੱਚ ਪੰਜਾਬ ਵਿੱਚ ਆਏ ਹੜ੍ਹਾਂ ਦੀ ਗੱਲ ਹੋ ਰਹੀ ਸੀ ਤੇ ਹਰ ਪੰਜਾਬੀ ਚਿੰਤਤ ਵੀ ਸੀ। ਹੁਣ ਜਿੱਥੇ ਬਹੁਤ ਕੁਛ ਮਾੜਾ ਵਾਪਰਦਾ ਹੈ, ਉੱਥੇ ਬਹੁਤ ਕੁਛ ਚੰਗਾ ਵੀ ਵਾਪਰ ਰਿਹਾ ਹੁੰਦਾ ਹੈ, ਭਲਾ ਹੋ ਰਿਹਾ ਹੁੰਦਾ ਹੈ। ਉਹ ਗੱਲ ਵੱਖ ਹੈ। ਸਾਨੂੰ ਸਮੁੱਚਤਾ ਵਿੱਚ ਸਾਰੇ ਕੁਛ ਨੂੰ ਵੇਖਣ ਦੀ ਆਦਤ ਘੱਟ ਹੁੰਦੀ ਹੈ। ਸਾਡਾ ਸੁਭਾਅ ਨਹੀਂ ਹੁੰਦਾ ਅਸੀਂ ਵੱਡੀ ਪਿਕਚਰ ਵੇਖ ਸਕੀਏ, ਅਸੀਂ ਸਾਰਾ ਕੁਝ ਵੇਖ ਸਕੀਏ। ਅਸੀਂ ਆਪਣਾ ਏਰੀਆ ਵੇਖਦੇ ਹਾਂ, ਆਪਣਾ ਥਾਂ ਵੇਖਦੇ ਹਾਂ, ਪਰ ਜੇ ਬਹੁਤ ਉੱਚੇ ਜਾਈਏ, ਜੇ ਚੰਦਰਮਾ ਤੇ ਖੜ ਕੇ ਵੇਖੀਏ ਵੀ ਅੱਛਾ ਕੀ ਧਰਤੀ ਤੇ ਹੈ, ਕਿੱਧਰ ਮੀਂਹ ਪੈ ਰਿਹਾ, ਉਹ ਬਹੁਤ ਗੱਲ ਛੋਟੀ ਲੱਗਣੀ ਹੈ। ਇੱਥੋਂ ਸਾਡੇ ਵਾਸਤੇ ਬੜੀ ਵੱਡੀ ਲੱਗਦੀ ਹੈ। ਪਰ ਜਿਹੜਾ ਕੁਦਰਤ ਦਾ ਸਿਸਟਮ ਹੈ ਨਾ, ਬਹੁਤ ਕੁਝ ਖਰਾਬ ਹੁੰਦਾ ਹੈ ਤੇ ਉਹਨੂੰ ਰਿਪੇਅਰ ਵੀ ਕਰਨਾ ਹੁੰਦਾ ਹੈ, ਠੀਕ ਕਰਨਾ ਹੁੰਦਾ ਹੈ। ਬੋਡੀ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਪੈਦਾ ਹੁੰਦੀਆਂ ਨੇ, ਇਮਿਊਨ ਸਿਸਟਮ ਵੀਕ ਹੁੰਦਾ ਹੈ ਤੇ ਸਾਡੀ ਬੋਡੀ ਹੀ ਵੱਖਰੇ ਸੈੱਲ, ਨਵੇਂ ਸੈੱਲ ਬਣਾ ਕੇ ਉਹਨਾਂ ਨੂੰ ਫਿਰ ਰਿਪੇਅਰ ਵੀ ਕਰਦੀ ਹੈ। ਬਹੁਤ ਸਾਰੀਆਂ ਐਸੀਆਂ ਮਾਸਪੇਸ਼ੀਆਂ ਹਨ, ਇਹੋ ਜਿਹੇ ਅੰਦਰ ਮਸਲ ਹਨ, ਕੋਈ ਪ੍ਰੋਬਲਮ ਆਵੇ ਫਿਰ ਬੜੇ ਤਰ੍ਹਾਂ ਦੇ ਨਵੇਂ ਸੈੱਲ ਬਣਦੇ ਨੇ ਉਹਨਾਂ ਨੂੰ ਰਿਪੇਅਰ ਕਰਨ ਵਾਸਤੇ। ਮਤਲਬ ਅੰਦਰ ਹੀ ਅੰਦਰ ਸਭ ਕੁਝ ਚੱਲਦਾ ਹੈ। ਇਹ ਕੁਦਰਤ ਦਾ ਸਿਸਟਮ ਹੈ, ਇਹ ਕੁਦਰਤ ਦਾ ਵਿਧਾਨ। ਇਸੇ ਤਰ੍ਹਾਂ ਜਦੋਂ ਬਾਹਰਲੇ ਪਾਸੇ ਕੁਝ ਵਾਪਰਦਾ ਹੈ ਤੇ ਉਦੋਂ ਵੀ ਕੁਦਰਤ ਇਸੇ ਤਰ੍ਹਾਂ ਕੰਮ ਕਰਦੀ ਹੈ। ਬਹੁਤ ਕੁਛ ਮਾੜਾ ਹੋਇਆ, ਠੀਕ ਹੈ, ਸਾਨੂੰ ਤਾਂ ਮਾੜਾ ਲੱਗਦਾ ਹੀ ਹੈ ਵੀ ਮਾੜਾ ਹੀ ਹੈ, ਜਿੰਨੀ ਕੁ ਸਾਡੀ ਪਹੁੰਚ ਹੈ, ਜਿੰਨੀ ਕੁ ਸਾਡੀ ਨਜ਼ਰ ਹੈ। ਪਰ ਜਦੋਂ ਅਸੀਂ ਗੁਰੂ ਸਾਹਿਬ ਨੂੰ ਵੇਖਦੇ ਹਾਂ ਨਾ, ਪੜ੍ਹਦੇ ਹਾਂ, ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ। ਇੱਕ ਰੰਗ ਵੀ ਆਪ ਹੀ ਹੈ ਕੁਦਰਤ, ਤੇ ਬਹੁ ਰੰਗੀ ਵੀ ਉਹ ਆਪ ਹੀ ਹੈ। ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਤੂੰ ਜਿਵੇਂ ਚੱਲ ਰਿਹਾ ਠੀਕ ਹੈ, ਜਿਵੇਂ ਵੈਦਰ ਬਣਾਇਆ, ਜਿਵੇਂ ਸਿਸਟਮ ਬਣਾਇਆ, ਲੋੜ ਮੁਤਾਬਕ ਤੂੰ ਵੱਧ ਜਾਣਾ ਹੈ। ਜਿਵੇਂ ਦੇਖੋ, ਇੱਕ ਕੁਦਰਤ ਹੈ, ਇੱਕ ਜੀਵ ਹੈ, ਇੱਕ ਟਾਈਮ ਤੇ ਆ ਕੇ ਉਹਦੇ ਦੰਦ ਨਹੀਂ, ਪਰ ਕਰੋੜਾਂ ਸਾਲਾਂ ਬਾਅਦ ਉਹਨੇ ਆਪਣੇ ਦੰਦ ਡਿਵੈਲਪ ਕਰ ਲਏ। ਕਈਆਂ ਪੰਛੀਆਂ ਨੇ ਕਰੋੜਾਂ ਸਾਲ ਚੱਲਦੇ ਲੋੜ ਮੁਤਾਬਕ ਕੁਦਰਤ ਨੇ ਆਪਣੇ ਆਪ ਨੂੰ ਵਿਸ਼ਾਲ ਕੀਤਾ, ਪੰਛੀ ਨੇ ਖੰਭ ਡਿਵੈਲਪ ਕਰ ਲਏ। ਕੁਦਰਤੀ ਵੱਧ ਰਹੀ ਹੈ, ਲੋੜ ਮੁਤਾਬਕ ਨਵੇਂ ਸਰੀਰਾਂ ਦੇ ਵਿੱਚ ਬਦਲਾਅ ਹੁੰਦੇ ਨੇ, ਚੇਂਜ ਹੁੰਦੀ ਰਹਿੰਦੀ ਹੈ। ਸੋ ਕੁਦਰਤ ਨੂੰ ਪਤਾ ਹੈ ਕਿਹੜੀਆਂ ਘਾਟਾਂ ਨੂੰ ਕਿਵੇਂ ਪੂਰਾ ਕਰਨਾ, ਕਿੱਥੇ ਕਿਵੇਂ ਕਰਨਾ। ਨੇਚਰ ਦਾ ਆਪਣਾ ਕੰਮ ਆਪੇ ਕਰਦੀ ਰਹਿੰਦੀ ਹੈ।
ਵੇਖ ਲੈਂਦੀ ਹੈ ਕਿ ਲੋੜ ਕਿਸ ਚੀਜ਼ ਦੀ ਹੈ, ਡਿਮਾਂਡ ਕਿਸ ਚੀਜ਼ ਦੀ ਹੈ, ਬਚਾਅ ਕਿਸ ਚੀਜ਼ ਵਿੱਚ ਹੈ। ਕਿਸੇ ਜੀਵ ਨੂੰ ਰਫਤਾਰ ਦਿੱਤੀ ਹੈ, ਜੀਵ ਨੇ ਰਫਤਾਰ ਵਧਾ ਲਈ ਹੈ, ਹੌਲੀ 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 ਜੀਵਾਂ ਨੇ ਰਫਤਾਰ ਵਧਾ ਲਈ ਹੈ, ਮਤਲਬ ਕੁਦਰਤ ਵਿਕਸਿਤ ਹੋ ਗਈ। ਕੁਦਰਤ ਤੇ ਜੀਵ ਅੱਡ ਅੱਡ ਨਾ ਕਰਿਓ, ਕੁਦਰਤ ਜੀਵਾਂ ਨੂੰ ਕਰਦੀ ਹੈ। ਇੱਕ ਲਫ਼ਜ਼ ਕਹਿਣ 'ਚ ਆ ਜਾਂਦੇ ਨੇ, ਜੀਵ ਹੀ ਕੁਦਰਤ ਹੈ, ਕੁਦਰਤੀ ਜੀਵ ਹੈ, ਇੱਕ ਹੀ ਨੇ ਦੋਨੇ। ਹੁਣ ਜਦੋਂ ਜੀਵ ਡਿਵੈਲਪ ਕਰ ਰਹੇ ਨੇ, ਸਮਝ ਲਓ ਕੁਦਰਤ ਡਿਵੈਲਪ ਕਰ ਰਹੀ ਹੈ, ਆਪਣੇ ਆਪ ਨੂੰ ਕੁਦਰਤ ਵਧਾ ਰਹੀ ਹੈ। ਅਸੀਂ ਪਰਮਾਤਮਾ ਆਪਣੇ ਆਪ ਨੂੰ ਵਧਾ ਰਿਹਾ, ਸਹਿ ਭੰਗ ਹੈ, ਉਹਨੂੰ ਕੋਈ ਕਰ ਨਹੀਂ ਰਿਹਾ, ਆਪਣੇ ਆਪ ਸਾਰਾ ਕੁਝ ਲੋੜ ਮੁਤਾਬਕ ਹੁੰਦਾ ਰਹਿੰਦਾ, ਸਿਸਟਮ ਹੈ। ਹੁਣ ਜਦੋਂ ਸਿਸਟਮ ਵੇਖਦੇ ਆ, ਉੱਥੇ ਲੱਗਦਾ ਹੈ, ਮੈਂ ਇੱਕ ਛੋਟੀ ਜੀ ਗੱਲ ਦੇਖ ਰਿਹਾ ਸੀ ਇੱਥੇ ਮੇਰੇ ਜਿੱਥੇ ਮੈਂ ਰਹਿਣਾ, ਇੱਥੇ ਮੇਰੇ ਵਿਹੜੇ ਦੇ ਵਿੱਚ ਇੱਥੇ ਛੋਟੇ ਛੋਟੇ ਪੰਛੀ ਨੇ, ਮਰਗਾਬੀਆਂ ਉਹਨਾਂ ਨੂੰ ਕਹਿ ਦਿੰਦੇ ਨੇ। ਛੋਟੀਆਂ ਛੋਟੀਆਂ ਨੇ, ਇੱਕ ਤਾਂ ਵੱਡੀਆਂ ਮਰਗਾਬੀਆਂ ਛੱਪੜਾਂ ਤੇ ਹੁੰਦੀਆਂ ਸੀ, ਲੋਕੀ ਉਹਨਾਂ ਦਾ ਸ਼ਿਕਾਰ ਕਰਦੇ ਸੀ, ਉਹ ਨਹੀਂ, ਇਹ ਛੋਟੀਆਂ ਛੋਟੀਆਂ ਨੇ, ਜਿਸ ਤਰ੍ਹਾਂ ਦੀਆਂ ਛੋਟੀਆਂ ਜਿਹੀਆਂ ਟਟੀਰੀਆਂ ਹੁੰਦੀਆਂ ਨੇ, ਜਾਂ ਜਿਸ ਤਰ੍ਹਾਂ ਦੀਆਂ ਛੋਟਾ ਜਿਹਾ ਜਾਨਵਰ ਜੀਵ ਹੁੰਦਾ, ਬਹੁਤਾ ਵੱਡਾ ਨਹੀਂ ਹੁੰਦਾ। ਤੇ ਉਹ ਸਾਡੇ ਇਸ ਵਿਹੜੇ ਦੇ ਵਿੱਚ ਬੜੇ ਦਰਖਤ ਨੇ, ਸੰਘਣੇ, ਤੇ ਉਹਨਾਂ ਸੰਘਣਿਆਂ ਦਰਖਤਾਂ ਦੇ ਵਿੱਚ ਉਹ ਆਪਣੇ ਆਂਡੇ ਦਿੰਦੀਆਂ ਨੇ। ਜਦੋਂ ਉਹ ਆਂਡਿਆਂ ਤੋਂ ਬੱਚੇ ਨਿਕਲ ਆਉਂਦੇ ਨੇ, ਫਿਰ ਉਹਨਾਂ ਨੂੰ ਥੱਲੇ ਲੈ ਆਉਂਦੀਆਂ ਨੇ, ਕਿਉਂਕਿ ਨਾ ਤਾਂ ਉਹ ਪ੍ਰੋਪਰ ਪੰਛੀ ਹੈ ਵੀ ਉੱਪਰ ਹੀ ਉਹਨਾਂ ਨੂੰ ਉਡਾਣ, ਤੇ ਨਾ ਹੀ ਉਹ ਧਰਤੀ ਤੇ ਰਹਿਣ ਵਾਲਾ ਜੀਵ ਹੈ। ਇੱਦਾਂ ਦਾ ਜੀਵ ਹੈ, ਜਿਵੇਂ ਹੁਣ ਟਟੀਰੀ ਹੈ, ਉਹ ਨਾ ਤਾਂ ਪੰਛੀ ਹੈ ਪ੍ਰੋਪਰ ਵੀ ਪੰਛੀ ਹੈ ਉੱਪਰ ਹੀ ਉੱਡੇ, ਦਰਖਤ ਤੇ ਆਂਡੇ ਨਹੀਂ ਦਿੰਦੀ, ਆਂਡੇ ਉਹ ਧਰਤੀ ਤੇ ਦਿੰਦੀ ਹੈ, ਤੇ ਬੱਚਿਆਂ ਨੂੰ ਧਰਤੀ ਤੇ ਰਹਿ ਕੇ ਤੋਰ ਤੋਰ ਕੇ ਪਾਲਦੀ ਹੈ, ਲੁਕੋ ਲੈਂਦੀ ਹੈ, ਇੱਥੇ ਹੀ ਪਾਲਦੀ ਹੈ ਧਰਤੀ ਤੇ। ਕੁਝ ਜੀਵ ਇਹ ਨੇ ਜਿਹੜੇ ਆਪਣੇ ਪੂਰਾ ਬੱਚਾ ਉਹਦਾ ਦਰਖਤ ਦੇ ਉੱਤੇ ਹੀ ਵੱਡਾ ਹੁੰਦਾ, ਉੱਤੋਂ ਹੀ ਉਹ ਉੱਡਦਾ, ਤੁਰਦਾ ਨਹੀਂ, ਉੱਡਦਾ ਹੀ ਹੈ। ਜਿਵੇਂ ਘੁੱਗੀ ਦਾ ਬੱਚਾ ਹੋ ਗਿਆ, ਕਬੂਤਰ ਹੋ ਗਿਆ, ਬਗਲੇ ਹੋ ਗਏ, ਇਹ ਧਰਤੀ ਤੇ ਇਹਨਾਂ ਦਾ ਕੋਈ ਕੰਮ ਨਹੀਂ, ਉੱਪਰ ਹੀ ਰਹਿਣਗੇ, ਉੱਪਰੋਂ ਹੀ ਉੱਪਰ ਉੱਡਣਗੇ। ਪੈਦਾ ਵੀ ਉੱਪਰ ਹੀ ਹੋਏ ਨੇ ਦਰਖਤ ਤੇ, ਇੱਕ ਦਿਨ ਉੱਤੋਂ ਹੀ ਉੱਡ ਜਾਣਗੇ। ਪਰ ਕੁਝ ਜੀਵ ਇੱਦਾਂ ਦੇ ਨੇ ਜਿਹੜੇ ਧਰਤੀ ਤੇ ਆ ਕੇ ਧਰਤੀ ਤੇ ਅੰਡੇ ਦਿੰਦੇ ਨੇ, ਬੱਚਿਆਂ ਨੂੰ ਧਰਤੀ ਤੇ ਤੋਰਦੇ ਨੇ, ਸਿਖਾਉਂਦੇ ਨੇ। ਉਹ ਜਿਹੜਾ ਮੈਂ ਦੱਸਦਾ ਜੀਵ ਹੈ, ਮਰਗਾਬੀ ਟਾਈਪ, ਛੋਟਾ ਜਿਹਾ ਕਾਲਾ ਚਿੱਟਾ ਰੰਗ ਹੈ, ਤੇ ਉਹ ਇੱਥੇ ਉਹਨਾਂ ਨੇ ਆਪਣੇ ਆਂਡੇ ਦੇਣੇ ਨੇ। ਫਿਰ ਜਦੋਂ ਬੱਚੇ 4 ਬੱਚੇ ਦਿੰਦੇ ਨੇ, ਬੱਚੇ ਕੱਢ ਲੈਣੇ ਨੇ, ਆਂਡੇ 4 ਹੁੰਦੇ ਨੇ, ਕਦੇ ਕਦੇ 2 ਵੀ ਹੁੰਦੇ ਨੇ। ਫਿਰ ਉਹ ਬੱਚੇ ਥੱਲੇ ਡਿੱਗ ਜਾਂਦੇ ਨੇ, ਫਿਰ ਉਹ ਮਾਂ ਤੇ ਪਿਓ ਦੋਨੇ ਨਰ ਮਾਦਾ ਅੱਗੇ ਅੱਗੇ ਫਿਰਦੇ ਰਹਿੰਦੇ ਨੇ, ਬੱਚੇ ਉਹਨਾਂ ਦੇ ਚਾਰੇ ਮਗਰ ਮਗਰ ਫਿਰਦੇ ਰਹਿੰਦੇ ਨੇ, ਤੇ ਉਹ ਖਾਂਦੇ ਪੀਂਦੇ ਰਹਿੰਦੇ ਨੇ, ਤੁਰਦੇ ਫਿਰਦੇ ਰਹਿੰਦੇ ਨੇ। ਉਹ ਧਰਤੀ ਤੇ ਰੱਖ ਕੇ ਬੱਚਿਆਂ ਨੂੰ ਪਾਲਦੇ ਨੇ, ਜਿੰਨਾ ਚਿਰ ਬੱਚੇ ਫਿਰ ਉੱਡਣਾ ਨਹੀਂ ਸਿੱਖਦੇ। ਤੇ ਉਹ ਇੱਥੇ ਸਾਡੇ ਹਰ ਸਾਲ ਹੀ ਵੇਖੀਦੇ ਨੇ, ਬਹੁਤ ਆਂਡੇ ਦਿੰਦੇ ਨੇ, ਬੱਚੇ ਨਿਕਲਦੇ ਨੇ। ਇਸ ਵਾਰ ਵੀ 4 ਬੱਚੇ ਦਿੱਤੇ, ਤੇ ਮੈਂ ਵੇਖ ਰਿਹਾ ਉਹ ਜਦੋਂ ਥੱਲੇ ਡਿੱਗੇ, ਵਿੱਚ ਤਾਂ ਪਤਾ ਨਹੀਂ ਲੱਗਦਾ, ਜਦੋਂ ਥੱਲੇ ਆਏ ਬੱਚੇ ਡਿੱਗੇ ਵੀ ਅੱਛਾ 4 ਬੱਚੇ ਦਿੱਤੇ ਨੇ। ਮੈਂ ਵੇਖ ਰਿਹਾ ਉਹ ਲੈ ਕੇ ਫਿਰਦੀ ਰਹਿੰਦੀ ਹੈ। ਤਾਂ ਬਰਸਾਤ ਹੋਈ ਬਹੁਤ ਤੇਜ਼, ਜਦੋਂ ਆ ਹੁਣ ਬਰਸਾਤ ਹੋਈ ਹੈ, ਹੜ੍ਹਾਂ ਤੋਂ ਬਾਅਦ ਬਰਸਾਤ ਹੋਈ, ਤੇ ਮੈਂ ਵੀ ਇੱਦਾਂ ਸੋਚ ਰਿਹਾ ਵੀ ਯਾਰ ਪਾਣੀ ਪਾਣੀ ਹੋ ਗਿਆ, ਸਾਰਾ ਜਿਹੜਾ ਲੱਗਿਆ ਹੋਇਆ ਘਾਹ ਲੱਗਿਆ ਹੋਇਆ ਬੜਾ ਸੋਹਣਾ, ਤੇ ਪਾਣੀ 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 ਪਾਣੀ, ਬਹੁਤ ਪਾਣੀ। ਇੱਦਾਂ ਲੱਗਦਾ ਕਿ ਪੂਰਾ ਛੱਪੜ ਬਣ ਗਿਆ। ਹੁਣ ਉਹ ਪਾਣੀ ਨੂੰ ਨਿਕਲਣ ਦੇ ਉੱਤੇ ਹੌਲੀ ਹੌਲੀ ਨਿਕਲਦਾ, ਤੇ 2 ਦਿਨ ਵੀ ਲੱਗ ਜਾਂਦੇ ਨੇ। ਇੱਕ ਦਿਨ ਥੋੜ੍ਹਾ ਮੀਂਹ ਹੋਵੇ ਤੇ 1 ਦਿਨ 'ਚ ਨਿਕਲ ਜਾਂਦਾ, ਥੋੜ੍ਹਾ ਜ਼ਿਆਦਾ ਹੀ ਪੈ ਜੇ ਤਾਂ 2 ਦਿਨ ਵੀ ਨਿਕਲਣ ਨੂੰ ਲੱਗ ਜਾਂਦੇ। ਪਾਣੀ ਇੰਨਾ ਜ਼ਿਆਦਾ ਆਇਆ, ਤੇ ਉਹ ਜਿਹੜੇ ਵਿਧ ਬੱਚੇ ਆਪਣੇ ਬੱਚਿਆਂ ਨੂੰ ਲੈ ਕੇ ਉਹ ਬਾਹਰ ਜਾਂਦੀ ਹੈ, ਜਿੱਥੇ ਉਹ ਪਾਣੀ ਪਿਆਉਂਦੀ ਹੈ, ਜਿੱਥੇ ਬੱਚੇ ਨਹਾਉਂਦੇ ਨੇ। ਤੇ ਮੈਂ ਹੈਰਾਨ ਇਹ ਹੋਇਆ ਵੇਖ ਕੇ ਵੀ ਯਾਰ ਬੜਾ ਮਾੜਾ ਹੈ, ਬੜਾ ਇੰਨਾ ਮੀਂਹ, ਇੰਨਾ। ਮੈਂ ਇੱਦਾਂ ਵੌਕ ਕਰ ਰਿਹਾ, ਨਾਲੇ ਮੈਂ ਦੇਖ ਰਿਹਾ ਕਿੰਨਾ ਮੀਂਹ ਪੈ ਗਿਆ, ਕਿੰਨਾ ਨੁਕਸਾਨ ਹੋ ਗਿਆ। ਪਰ ਜਿੱਥੇ ਨੁਕਸਾਨ ਹੋਇਆ ਨਾ, ਤੇ ਉਹ ਆਪਣੇ 4 ਬੱਚਿਆਂ ਨੂੰ ਲੈ ਕੇ, ਉਹ ਜਿਹੜਾ ਪਾਣੀ ਇੰਨਾ ਆਇਆ, ਤੇ ਉਹ ਪਾਣੀ ਦੇ ਉੱਤੇ ਇੱਦਾਂ
ਤੈਰਦੀ ਫਿਰਦੀ ਹੈ ਵੀ ਜਿਵੇਂ ਛੱਪੜ ਨਦੀ ਅੱਜ ਮੈਨੂੰ ਆ ਮੇਰੇ ਘਰ 'ਚ ਹੀ ਆ ਗਈ, ਕਿਉਂਕਿ ਉੱਥੇ ਹੀ ਉਹ ਰਹਿੰਦੇ ਨੇ, ਉਹਨਾਂ ਦੇ ਬਿਲਕੁਲ ਗੇਟ ਦੇ ਅੱਗੇ ਹੀ ਨਦੀ ਆ ਗਈ। ਜਿਵੇਂ ਐਦਾਂ ਉਹਨਾਂ ਨੂੰ ਲੱਗ ਰਿਹਾ, ਪੂਰਾ ਉਹ ਮਸਤ। ਮੈਂ ਦੂਰ ਖੜ ਕੇ ਕਿੰਨਾ ਚਿਰ ਵੇਖਦਾ ਰਿਹਾ, ਇੰਨੇ ਜੀਵ, ਨਿੱਕੇ ਨਿੱਕੇ ਕੀੜੇ ਧਰਤੀ ਦੇ ਘਾਹ ਦੇ ਵਿੱਚ, ਉਹ ਸਭ ਉੱਪਰ ਆ ਜਾਂਦੇ ਨੇ, ਐ ਤੈਰ ਰਹੇ ਨੇ, ਤੇ ਉਹ ਚੱਕ ਚੱਕ ਕੇ ਖਾ ਰਹੇ ਨੇ, ਫਟਾਫਟ ਬੱਚਿਆਂ ਨੂੰ ਖਵਾ ਰਹੀ ਹੈ, ਆਪ ਖਾ ਰਹੀ ਹੈ। ਇੰਨੇ ਖੁਸ਼ ਨੇ ਉਹਨਾਂ ਦੀ ਫੈਮਿਲੀ, ਨਾਲੇ ਤੁਰੇ ਫਿਰਦੇ ਨੇ। ਤੇ ਮੈਂ ਵੇਖ ਰਿਹਾ, ਤੇ ਮੈਂ ਜਿਹੜਾ ਘਿਰਣਾ ਆ ਰਹੀ ਸੀ, ਗੁੱਸਾ ਚੜਿਆ ਹੋਇਆ ਸੀ ਵੀ ਕੀ ਯਾਰ, ਮੀਂਹ ਨਹੀਂ ਹਟਦਾ, ਕਿੰਨਾ ਪਾਣੀ ਪਾਣੀ। ਪਰ ਉਹਨਾਂ ਟੱਬਰ ਨੂੰ ਵੇਖ ਕੇ, ਉਹਨਾਂ ਦੇ ਪਰਿਵਾਰ ਨੂੰ ਵੇਖ ਕੇ, ਉਹਨਾਂ ਪੰਛੀਆਂ ਨੂੰ ਵੇਖ ਕੇ, ਤੇ ਮੈਨੂੰ ਲੱਗਦਾ ਸੀ ਇਹ ਅੱਜ ਪਤਾ ਨਹੀਂ ਕਿੰਨੇ ਖੁਸ਼ ਹੋਣਗੇ। ਇਹਨੇ 10 ਦਿਨ ਦੀ ਖੁਰਾਕ ਆਪਣੀ ਬੱਚਿਆਂ ਨੂੰ ਖਵਾ ਦੇਣੀ ਹੈ। ਘਰ ਦੇ ਵਿੱਚ ਹੀ ਜਿਵੇਂ ਕੋਈ ਆ ਗਈ ਹੋਵੇ ਨਦੀ, ਤੇ ਇਹਦੇ ਵਿੱਚ ਹੀ ਨਹਾਓ ਵੀ ਤੁਹਾਡੀ ਖੁਰਾਕ ਤੁਹਾਡੇ ਘਰੇ ਹੀ ਆ ਗਈ ਹੈ। ਉਹ ਪੂਰੇ ਖੁਸ਼ ਛਾਲਾ ਮਾਰਦੇ ਫਿਰਦੇ ਹੈ। ਤੇ ਮੈਂ ਵਾਕ ਕਰਦਾ ਕਰਦਾ ਨਾ, ਜਿਹੜਾ ਮੈਂ ਅਪਸੈਟ ਹੋ ਰਿਹਾ ਸੀ, ਮੇਰਾ ਮਾਈਂਡ ਸੈੱਟ ਹੋ ਗਿਆ। ਮੈਂ ਕਿਹਾ ਨਹੀਂ, ਸਾਡੇ ਵੇਖਣ ਵਿੱਚ ਫਰਕ ਹੈ, ਸਾਡਾ ਨਜ਼ਰੀਆ ਇੱਦਾਂ ਦਾ ਹੈ, ਸਾਨੂੰ ਹਿੱਸਿਆਂ ਵਿੱਚ ਸੋਚਣਾ ਆਉਂਦਾ ਹੈ। ਸਾਨੂੰ ਇਨਸਾਨ ਦਿਸ ਰਹੇ ਹੈ, ਬਾਕੀ ਜੀਵ ਨਹੀਂ ਦਿਸਦੇ। ਕਈ ਵਾਰੀ ਕਿਤੇ ਕਿਸੇ ਦਾ ਨੁਕਸਾਨ ਹੋ ਰਿਹਾ ਹੁੰਦਾ ਹੈ, ਕਿਤੇ ਕਿਸੇ ਦਾ ਬਹੁਤ ਫਾਇਦਾ ਹੋ ਰਿਹਾ ਹੁੰਦਾ ਹੈ। ਸਿਸਟਮ ਇੱਦਾਂ ਹੀ ਚੱਲ ਰਿਹਾ, ਕੁਦਰਤ ਦੇ ਵਿੱਚ ਇੱਦਾਂ ਹੀ ਸਿਸਟਮ ਚੱਲ ਰਿਹਾ। ਬਹੁਤ ਵੱਡੀਆਂ ਘਟਨਾਵਾਂ ਜਿਹੜੀਆਂ ਨੇਚਰ 'ਚ ਵਰਤਦੀਆਂ ਨੇ ਨਾ, ਉਹਦੇ ਵਿੱਚ ਇੱਦਾਂ ਹੀ ਹੈ। ਅਸੀਂ ਕਹਿੰਦੇ ਕਿੰਨੀ ਧੁੱਪ ਪੈ ਰਹੀ ਹੈ, ਉਹ ਬਿਨਾਂ ਕਾਰਨ ਤੋਂ ਨਹੀਂ ਪੈ ਰਹੀ। ਕਿੰਨੀ ਠੰਡ ਪੈ ਰਹੀ ਹੈ, ਉਹਦਾ ਕਾਰਨ ਹੈ। ਜਿਹੜੀ ਕਿਤੇ ਗਲੇਸ਼ੀਅਰ ਨੇ, ਜਿੱਥੇ ਬਹੁਤ ਠੰਡ ਹੈ, ਹਿਮਾਲਿਆ ਪਰਬਤ ਵਰਗੇ ਨੇ, ਹੁਣ ਉਹ ਕਈ ਜਗ੍ਹਾ ਤੇ ਇੰਨੀ ਠੰਡ ਹੈ, ਉੱਥੇ ਜਿਹੜੀ ਠੰਡ ਹੈ ਨਾ, ਉਹ ਥੱਲੇ ਆਉਂਦੀ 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 ਨੋਰਮਲ ਬਣਦੀ ਹੈ। -70 ਟੈਂਪਰੇਚਰ ਜਿੱਥੇ, ਉੱਥੋਂ ਠੰਡੀ ਹਵਾ ਆਉਂਦੀ ਆਉਂਦੀ, ਜਦੋਂ ਕਿਤੇ ਜਿੱਥੇ ਲੋਕ ਰਹਿੰਦੇ ਨੇ ਉੱਥੇ ਪਹੁੰਚਦੀ ਹੈ ਨਾ, ਤਾਂ ਉੱਥੇ ਆਉਂਦੀ ਆਉਂਦੀ ਉਹ 32 ਟੈਂਪਰੇਚਰ 30 ਟੈਂਪਰੇਚਰ ਤੱਕ ਹੋ ਜਾਂਦੀ ਹੈ। ਮਤਲਬ ਉਹ 100 ਡਿਗਰੀ ਘੱਟ ਫੀਲ ਹੋਣ ਲੱਗ ਜਾਂਦੀ ਹੈ ਸਾਨੂੰ। ਇੱਦਾਂ ਦਾ ਮਤਲਬ ਸਿਸਟਮ ਹੈ ਕੁਦਰਤ ਦਾ, ਨੇਚਰ ਦਾ, ਜੋ ਸਾਡੇ ਸਮਝਣ ਵਿੱਚ ਫਰਕ ਹੁੰਦਾ ਹੈ। ਜਦੋਂ ਅਸੀਂ ਐਂਗਲ ਵੱਡਾ ਕਰਾਂਗੇ, ਨਜ਼ਰੀਆ ਵੱਡਾ ਕਰਾਂਗੇ, ਠੀਕ ਹੈ, ਦੁੱਖ ਤਾਂ ਫਿਰ ਲੱਗੇਗਾ ਵੀ ਯਾਰ ਆਹ ਨੁਕਸਾਨ ਹੋਇਆ, ਪਰ ਕਿਤੇ ਨਾ ਕਿਤੇ ਇੱਕ ਮਲਮ ਵੀ ਲੱਗ ਜਾਏਗੀ, ਜ਼ਖਮ ਵੀ ਹੋਏਗਾ ਤੇ ਮਲਮ ਵੀ ਨਾਲ ਹੀ ਲੱਗੇਗੀ। ਮੈਂ ਜਿਵੇਂ ਦੱਸ ਰਿਹਾ ਵੀ ਮੈਨੂੰ ਲੱਗ ਰਿਹਾ ਵੀ ਯਾਰ ਕਿੰਨਾ ਪਾਣੀ ਹੋ ਗਿਆ, ਕਿੰਨਾ ਖਲਾਰਾ ਪੈ ਗਿਆ, ਮੈਂ ਇੱਦਾਂ ਵੇਖ ਰਿਹਾ, ਮੈਨੂੰ ਜ਼ਖਮ ਹੈ, ਮੇਰਾ ਏਰੀਆ ਹੈ, ਮੈਂ ਉੱਥੇ ਰਹਿੰਦਾ ਹਾਂ, ਮੇਰਾ ਸਾਰਾ ਘਾਹ ਖਰਾਬ ਹੋ ਗਿਆ, ਤੇ ਮੈਂ ਵੇਖ ਕੇ ਜ਼ਖਮ ਹੋਇਆ। ਪਰ ਨਾਲ ਹੀ ਜਦੋਂ ਸਮੁੱਚਤਾ ਵਿੱਚ ਸੋਚਿਆ ਵੀ ਕੋਈ ਤਾਂ ਨਜ਼ਾਰੇ ਲੈ ਰਿਹਾ ਇੱਥੇ, ਕੋਈ ਟੱਬਰ ਤਾਂ ਖੁਸ਼ ਹੈ, ਮਲਮ ਵੀ ਨਾਲ ਹੀ ਲੱਗ ਰਹੀ ਹੈ। ਸਮੁੱਚਤਾ 'ਚ ਸੋਚਦੇ ਹਾਂ ਤੇ ਮਲਮ ਲੱਗਦੀ ਹੈ, ਹਿੱਸਿਆਂ ਵਿੱਚ ਸੋਚਦੇ ਹਾਂ ਤਾਂ ਜ਼ਖਮ ਹੁੰਦੇ ਨੇ। ਸੋ ਇਸ ਕਰਕੇ ਕੋਸ਼ਿਸ਼ ਕਰੋ ਕਿ ਸਮੁੱਚਤਾ ਵਿੱਚ ਸੋਚੋ, ਸਾਰੀ ਪਿਕਚਰ ਨੂੰ ਵੇਖੋ, ਉਦੋਂ ਸਮਝ ਆਏਗੀ ਕਿ ਬਹੁਤ ਜ਼ਿਆਦਾ ਕੁਦਰਤ ਵਿੱਚ ਕੁਛ ਵੀ ਗਲਤ ਨਹੀਂ ਵਾਪਰਦਾ, ਲੋੜ ਮੁਤਾਬਕ ਵਾਪਰਦਾ ਹੈ, ਸਹੀ ਵਾਪਰਦਾ ਹੈ। ਸਾਡੇ ਸਮਝਣ ਵਿੱਚ ਟਾਈਮ ਲੱਗ ਸਕਦਾ ਹੈ, ਫਰਕ ਹੋ ਸਕਦਾ ਹੈ, ਪਰ ਬਹੁਤ ਕੁਝ ਜਿਹੜਾ ਹੈ ਉਹ ਇੱਦਾਂ ਹੀ ਵਾਪਰਦਾ ਹੈ। ਤੁਹਾਨੂੰ ਪਤਾ ਹੋਣਾ, ਤੁਸੀਂ ਕਹਿੰਦੇ ਆ ਵੀ ਜੇ ਆਹ ਘਟਨਾ ਮੇਰੀ ਜ਼ਿੰਦਗੀ 'ਚ ਨਾ ਵਾਪਰਦੀ ਤਾਂ ਮੈਂ ਇੱਥੇ ਤੱਕ ਨਹੀਂ ਸੀ ਪਹੁੰਚ ਸਕਦਾ, ਜੇ ਆ ਨਾ ਹੁੰਦਾ ਤਾਂ ਆ ਨਹੀਂ ਸੀ ਹੋਣਾ, ਜੇ ਆ ਨਾ ਹੁੰਦਾ ਤੇ ਆ ਨਹੀਂ ਸੀ ਹੋਣਾ। ਸੋ ਇਹ ਸਾਰਾ ਕੁਝ ਜੁੜਿਆ ਹੋਇਆ ਹੈ, ਸਾਰੇ ਨੂੰ ਇਕੱਠਾ ਵੇਖਣ ਦੀ ਆਦਤ ਪਾਈਏ, ਖੁਸ਼ ਰਵਾਂਗੇ, ਕਾਇਮ ਰਵਾਂਗੇ, ਪਿਕਚਰ ਵੱਡੀ ਕਰੀਏ, ਫੈਲਾਅ ਵੱਡਾ ਕਰੀਏ, ਥੋੜ੍ਹਾ ਜਿਹਾ ਆਪਣੇ ਸੋਚਣ ਦਾ ਦਾਇਰਾ ਵੱਡਾ ਕਰੀਏ। ਠੀਕ ਹੈ, ਤੁਸੀਂ ਵੀ ਵੇਖਿਓ ਕਦੇ, ਤੁਹਾਡੇ ਵੀ ਜ਼ਖਮਾਂ ਤੇ ਮਲਮ ਲੱਗੇਗੀ ਜੇ ਪਿਕਚਰ ਵੱਡੀ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।